ਅੱਜ ਸਰਦਾਰ ਕੁਲਵੀਰ ਸਿੰਘ ਜੀਰਾ ਸਰਪੰਚਾਂ ਦੇ ਹੱਕ ਦੇ ਵਿੱਚ ਬੀਡੀਪੀਓ ਦਾ ਦਫ਼ਤਰ ਦੇ ਬਾਹਰ 3 ਦਿਨ ਔਰ 2 ਰਾਤਾਂ ਲਗਾਤਾਰ ਧਰਨਾ ਲਗਾ ਕੇ ਬੈਠੇ ਸੀ। ਉਸ ਧਰਨੇ ਦਾ ਉੱਚ ਅਧਿਕਾਰੀਆਂ ਨੇ ਆ ਕੇ ਫੈਸਲਾ ਕਰਾ ਦਿੱਤਾ ਔਰ ਰਾਤ ਨੂੰ ਉਸੇ ਰਾਤ ਨੂੰ 10 ਵਜੇ ਸਰਦਾਰ ਕੁਲਵੀਰ ਸਿੰਘ ਜੀਰਾ ਔਰ ਉਹਨਾਂ ਦੇ 70-80 ਅਣਪਛਾਤੀਆਂ ਬੰਦਿਆਂ ਤੇ ਪਰਚਾ ਦੇ ਦਿੱਤਾ ਗਿਆ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਿਹੜੇ ਬੰਦੇ ਮੇਰੇ ਵਰਗੇ ਮੈਕ ਫੜ ਕੇ ਬੋਲਦੇ ਸੀ, ਕਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਮੈਨੂੰ ਨਹੀਂ ਜਾਣਦਾ ਜਾਂ ਹੋਰ ਜਿਹੜੇ ਸਾਥੀ ਉਹਨਾਂ ਨੂੰ ਨਹੀਂ ਸੀ ਜਾਣਦਾ, ਸਾਡੇ ਤੇ ਇਹ ਨਜਾਇਜ਼ ਪਰਚਾ ਦਿੱਤਾ ਗਿਆ। ਕੋਈ ਦਫ਼ਤਰ ਦੇ ਰਿਕਾਰਡ ਦੇ ਵਿੱਚ ਕੋਈ ਛੇੜਛਾੜ ਕਿਸੇ ਤਰ੍ਹਾਂ ਦੀ ਨਹੀਂ ਕੀਤੀ ਗਈ। ਚਲੋ ਉਸ ਪਰਚੇ ਦੀ ਮਾਣਯੋਗ ਅਦਾਲਤ ਨੇ ਬੇਲ ਲੈ ਲਈ। ਅੱਜ ਸਾਨੂੰ ਸਵੇਰੇ ਪਤਾ ਲੱਗਾ ਕਿ 151 ਦਾ ਕਲੰਦਰਾ ਭਰ ਕੇ ਵੀ ਦਿੱਤਾ ਹੈ। ਅਸੀਂ ਆਪਣੇ ਸਾਥੀਆਂ ਸਮੇਤ ਸਵੇਰ ਦੇ 9 ਵਜੇ ਐਸ ਡੀ ਐਮ ਕੋਰਟ ਚ ਪਹੁੰਚੇ ਹਾਂ। ਐਸ ਡੀ ਐਮ ਸਾਹਿਬ ਇੱਥੋਂ ਛੁੱਟੀ ਲੈ ਕੇ ਚਲੇ ਗਏ ਨੇ। ਉਹਨਾਂ ਦੀ ਥਾਂ ਤੇ ਤਹਿਸੀਲਦਾਰ ਵਿਨੋਦ ਕੁਮਾਰ, ਨੈਬ ਤਹਿਸੀਲਦਾਰ ਨੂੰ ਤਹਿਸੀਲਦਾਰ ਦਾ ਚਾਰਜ ਦਿੱਤਾ ਗਿਆ ਔਰ ਅੱਜ ਉਹਨਾਂ ਦੀ ਥਾਂ ਤੇ ਮੈਜਿਸਟਰੇਟ ਦਾ ਕੰਮ ਨੈਬ ਤਹਿਸੀਲਦਾਰ ਕਰ ਰਹੇ ਨੇ। ਅਸੀਂ 9:15 ਵਜੇ ਦਾ ਬਾਉਂਡ ਭਰ ਕੇ ਦਿੱਤਾ ਹੈ। ਸਰਦਾਰ ਕੁਲਵੀਰ ਸਿੰਘ, ਸਾਨੂੰ ਸਰਦਾਰ ਅਮਰਜੀਤ ਸਿੰਘ ਨੇ ਉਹਨਾਂ ਦਾ ਬਾਉਂਡ ਭਰਿਆ ਹੈ, ਮੈਂ ਉਹਦੀ ਸ਼ਨਾਖਤੀ ਕੀਤੀ ਹੈ। ਅਸੀਂ ਸਵੇਰ ਦੇ ਆਪਦੇ ਐਡਵੋਕੇਟ ਨੂੰ ਲੈ ਕੇ ਨਾਲ ਅਦਾਲਤ ਦੇ ਵਿੱਚ ਚੱਕਰ ਕੱਟ ਰਹੇ ਹਾਂ ਪਰ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਅਸੀਂ ਨਕਦ ਬਾਉਂਡ ਵੀ ਕੈਸ਼ 50,000 ਰੁਪਇਆ ਜਿਹੜਾ ਮੈਜਿਸਟਰੇਟ ਦੇ ਟੇਬਲ ਤੇ ਰੱਖ ਦਿੱਤਾ ਵੀ ਤੁਸੀਂ ਸਾਡੇ ਬਾਉਂਡ ਤੇ ਜਿਹੜੇ ਆ ਆਰਡਰ ਕਰੋ। ਅਸੀਂ ਨਕਦ ਰਾਸ਼ੀ ਵੀ ਦੇਣ ਨੂੰ ਤਿਆਰ ਹਾਂ ਪਰ ਸਰਕਾਰ ਦੇ ਇਸ਼ਾਰਿਆਂ ਤੇ, ਜੋ ਲੋਕਾਂ ਨੇ ਇਹ ਸਰਕਾਰ ਬਦਲਾਅ ਦੇ ਨਾਂ ਤੇ ਬਣਾਈ ਸੀ, ਪਰ ਸਰਕਾਰ ਦੇ ਇਸ਼ਾਰਿਆਂ ਤੇ ਪ੍ਰਸ਼ਾਸਨ ਸਾਰਾ ਚੱਲ ਰਿਹਾ ਹੈ ਔਰ ਸਾਨੂੰ ਸਾਰਿਆਂ ਨੂੰ ਖੱਜਲ ਖਰਾਬ ਕਰ ਰਿਹਾ ਹੈ। ਔਰ ਕੁਲਵੀਰ ਸਿੰਘ ਜੀਰਾ, ਸਰਕਾਰ ਦੀ ਮਨਸ਼ਾ ਹੈ ਕਿ ਅੱਜ ਵੀ ਬਾਹਰ ਨਾ ਆਵੇ। ਅਸੀਂ ਇਹਨਾਂ ਸਾਰੀਆਂ ਸਰਕਾਰ ਦੀਆਂ ਕੁਝੀਆਂ ਹਰਕਤਾਂ ਦੀ ਨਿੰਦਾ ਕਰਦੇ। ਇਹ ਅੱਜ ਜਿਹੜਾ 751 ਦੇ ਜਿਹੜੇ ਜ਼ਮਾਨਤਾਂ ਸੀ ਹੋ ਗਈਆਂ ਨੇ? ਨਹੀਂ ਜੀ, 751 ਦੀ ਜ਼ਮਾਨਤ ਹੀ ਨਹੀਂ ਲੈ ਕੇ ਦੇ ਰਹੇ। ਅਸੀਂ ਬਾਉਂਡ ਭਰ ਕੇ ਦਿੱਤਾ ਹੈ, ਹੁਣ ਉਹ ਜਿਹੜਾ ਬਾਉਂਡ ਦੀ ਅਸੀਂ ਰਸੀਦ ਵਗੈਰਾ ਲੈ ਲਈ ਹੈ। ਹੁਣ ਅਸੀਂ ਮਾਨਯੋਗ ਹਾਈਕੋਰਟ ਦੇ ਵਿੱਚ ਜਾਵਾਂਗੇ, ਹਾਈਕੋਰਟ ਦੇ ਵਿੱਚ ਰਿੱਟ ਪਾਵਾਂਗੇ ਔਰ ਜਿਹੜੀ ਹਾਈਕੋਰਟ ਦੀ ਰਿੱਟ ਤੇ ਜੋ ਆਰਡਰ ਹੋਣਗੇ, ਜੇ ਉਹਨੂੰ ਵੀ ਇਹ ਤਮੀਲ ਨਾ ਕਰਨਗੇ ਫਿਰ ਅਸੀਂ ਇਹਨਾਂ ਤੇ ਕੰਟੈਂਪਟ ਪਾਵਾਂਗੇ। ਹੁਣ ਤਹਿਸੀਲਦਾਰ ਸਾਹਿਬ ਆਏ ਸੀਗੇ ਤੇ ਕੀ ਕਹਿ ਗਏ? ਤਹਿਸੀਲਦਾਰ ਸਾਹਿਬ, ਸਰਕਾਰ ਨੇ ਜੋ ਇਸ਼ਾਰੇ ਕੀਤੇ ਤਹਿਸੀਲਦਾਰ ਸਾਹਿਬ ਉਹਨਾਂ ਇਸ਼ਾਰਿਆਂ ਤੇ ਚੱਲ ਰਹੇ ਨੇ, ਸਾਡੀ ਕੋਈ ਪਰਵਾਹ ਨਹੀਂ ਕਰ ਰਹੇ। ਅੱਜ ਤੱਕ 751 ਦੀਆਂ ਜਿਹੜੀਆਂ ਜ਼ਮਾਨਤਾਂ ਹੋਈਆਂ ਨੇ ਕਦੀ ਕਿਸੇ ਪੁਲਿਸ ਦੀ ਰਿਪੋਰਟ ਨਹੀਂ ਲਈ ਗਈ, ਅੱਜ ਪਹਿਲੀ ਵਾਰ ਹੈ। ਪਤਾ ਨਹੀਂ ਕਿੱਡਾ ਕੁ ਵੱਡਾ ਗੈਂਗਸਟਰ ਆ ਗਿਆ ਜਾਂ ਕੀ ਅੱਤਵਾਦੀ ਆ ਗਿਆ। 751 ਦੀ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਦੀ ਰਿਪੋਰਟ ਲੈਣੀ ਪੈ ਰਹੀ ਹੈ। ਜਾਂ ਤਾਂ ਪ੍ਰਸ਼ਾਸਨ ਨੂੰ 751 ਦਾ ਮੀਨਿੰਗ ਨਹੀਂ ਪਤਾ ਵੀ 751 ਕੀ ਹੁੰਦੀ ਹੈ। 751 ਦਾ ਮਤਲਬ ਹੁੰਦਾ ਵੀ 751 ਦੇ ਵਿੱਚ ਪੁਲਿਸ ਜਿਹੜਾ ਕਲੰਦਰਾ ਭਰ ਕੇ ਮੈਜਿਸਟਰੇਟ ਨੂੰ ਭੇਜਦੀ ਹੈ, ਮੈਜਿਸਟਰੇਟ ਮੌਕੇ ਤੇ ਜਿਹੜੀ ਉਹਦੀ ਜ਼ਮਾਨਤ ਲੈ ਲੈਂਦਾ ਹੈ। ਜੇ ਮੌਕੇ ਤੇ ਮੈਜਿਸਟਰੇਟ ਨੇ ਜ਼ਮਾਨਤ ਨਾ ਲਈ, ਪਹਿਲੀ ਤਾਂ ਗੱਲ ਹੈ ਵੀ ਮੈਜਿਸਟਰੇਟ ਦੇ ਪੁਲਿਸ ਪ੍ਰਸ਼ਾਸਨ ਨੇ ਪੇਸ਼ ਹੀ ਨਹੀਂ ਸਰਦਾਰ ਕੁਲਵੀਰ ਸਿੰਘ ਜੀਰਾ ਨੂੰ ਕੀਤਾ, ਪਰ ਫਿਰ ਵੀ ਅੱਜ ਸਵੇਰ ਸਾਨੂੰ ਪਤਾ ਲੱਗਾ ਕਿ 751 ਦਾ ਜਿਹੜਾ ਕਲੰਦਰਾ ਹੈ ਕੁਲਵੀਰ ਸਿੰਘ ਜੀਰਾ ਦਾ ਭਰ ਕੇ ਜਿਹੜਾ ਪੁਲਿਸ ਨੇ ਦਿੱਤਾ ਹੈ, ਅਸੀਂ ਉਸ ਕਲੰਦਰੇ ਦੇ ਆਧਾਰ ਤੇ ਆਪਦਾ ਬਾਉਂਡ ਭਰ ਕੇ ਪ੍ਰਸ਼ਾਸਨ ਨੂੰ ਦਿੱਤਾ ਹੈ। 9 ਵਜੇ ਤੋਂ ਲੈ ਕੇ ਹੁਣ ਤੁਸੀਂ ਟਾਈਮ ਦੇਖ ਲਓ ਕਿੰਨਾ ਹੋ ਗਿਆ, ਸਾਡੇ ਕਿੰਨੇ ਵਰਕਰ ਇੱਥੇ ਜਿਹੜੇ ਨੇ ਖੱਜਲ ਖਰਾਬ ਹੋ ਰਹੇ ਨੇ ਸਰਕਾਰ ਦੇ ਇਸ਼ਾਰਿਆਂ ਤੇ ਜਿਹੜਾ ਪ੍ਰਸ਼ਾਸਨ ਨੇ 751 ਦੀ ਬੇਲ ਨਹੀਂ ਲੈ ਰਿਹਾ। ਪਰਮਜੀਤ ਸਿੰਘ ਤੰਜੂ, ਜੋ ਸਾਬਕਾ ਐਮਐਲਏ ਕੁਲਵੀਰ ਸਿੰਘ ਜੀਰਾ ਦਾ ਐਡਵੋਕੇਟ ਆ, ਐਮਐਲਏ ਸਾਹਿਬ ਮੁਕੱਦਮਾ ਨੰਬਰ 120 ਥਾਣਾ ਸਿਟੀ ਮਿਤੀ 12/1/23 ਵਿੱਚ ਅਧੀਨ ਧਾਰਾ 341, 186, 260, 159 ਵਿੱਚ ਰੂਪਨਗਰ ਜੇਲ੍ਹ ਵਿੱਚ ਜਿਹੜੇ ਬੰਦ ਆ, ਉਹਨਾਂ ਦੀ ਕੱਲ੍ਹ ਜਿਹੜੀ ਮਾਨਯੋਗ ਅਦਾਲਤ ਸ਼੍ਰੀ ਪਰਵਿੰਦਰ ਕੌਰ ਵੱਲੋਂ ਜਿਹੜੀ ਜ਼ਮਾਨਤ ਕਰ ਦਿੱਤੀ ਗਈ ਸੀ, ਅੱਜ ਅਸੀਂ ਉੱਥੇ ਬੇਲ ਬੌਂਡ ਭਰਦੇ ਤਾਂ ਉਹਨਾਂ ਦਾ ਰਿਲੀਜ਼ ਬਾਰਡ ਜਿਹੜਾ ਸੀ ਇਸ਼ੂ ਹੋ ਗਿਆ। ਉਹਨਾਂ ਨੂੰ ਉਸੇ ਹੀ ਦਿਨ ਇੱਕ ਕਲੰਦਰਾ ਸੀਗਾ ਅਧੀਨ ਧਾਰਾ 107-152 CSP ਸੀ, ਅਧੀਨ ਵੀ ਜਿਹੜਾ ਸੀ ਗ੍ਰਿਫਤਾਰੀ ਪਾਈ ਗਈ ਸੀ ਪੁਲਿਸ ਨੇ। ਉਸ ਕਲੰਦਰੇ ਵਿੱਚ ਅੱਜ ਅਸੀਂ ਸੀ ਜਿਹੜੇ ਉਹਦੇ ਛੋਟੀ ਬਾਉਂਡ ਜਿਹੜੇ ਸੀਗੇ ਉਹ ਭਰ ਰਹੇ ਸੀਗੇ। ਉਹਨਾਂ ਦੀ ਛੋਟੀ ਕੁਲਵੀਰ ਸਿੰਘ ਜਿਹੜੇ ਸੀਗੇ ਉਹਨਾਂ ਨੇ ਉਹਨਾਂ ਦੀ ਜਿਹੜੀ ਸੀਗੀ ਛੋਟੀ ਭਰੀ ਸੀਗੀ। ਅਤੇ ਦੂਜਾ ਉਸ ਤੋਂ ਬਾਅਦ ਜਿਹੜੇ ਸੀਗੇ ਐਸ ਡੀ ਐਮ ਸਾਹਿਬ ਤੋਂ ਛੁੱਟੀ ਲੈ ਕੇ ਚਲ ਗਏ ਜਿਹੜੇ ਡਿਊਟੀ ਇੰਚਾਰਜ ਵਿਨੋਦ ਕੁਮਾਰ ਨੈਬ ਤਹਿਸੀਲਦਾਰ ਜੀਰਾ, ਉਹ ਇੱਥੇ ਐਗਜੈਕਟਿਵ ਮਜਿਸਟਰ ਦਾ ਇੰਚਾਰਜ ਸੀਗਾ, ਤਹਿਸੀਲਦਾਰ ਦਾ ਇੰਚਾਰਜ ਵੀ ਉਹਨਾਂ ਕੋਈ ਆ। ਉਹ ਸੁਬਾਹ ਦੇ ਸਾਡਾ ਜਿਹੜਾ ਲਿੰਗ ਰਾਉਂਡ ਕਰ ਰਹੇ, ਬੇਲ ਬਾਉਂਡ ਵੀ ਲੈ ਲਏ ਉਹਨਾਂ ਨੇ। ਅਸੀਂ ਹੁਣ ਉਹਨਾਂ ਕੋਲ ਜਿਹੜੀ ਸੀਗੀ ਦਰਖਾਸਤਾਂ ਦਿੱਤੀਆਂ ਸੀਗੀਆਂ ਵੀ ਇਹ ਸਾਡੇ ਕੋਲ ਜਿਹੜੀ ਹੈਗੀ ਜੇ ਤੁਸੀਂ ਤੁਹਾਨੂੰ ਕੋਈ ਪ੍ਰੋਬਲਮ ਆ ਅਸੀਂ ਕੈਸ਼ ਵੀ ਜਮ੍ਹਾਂ ਕਰਾਉਣ ਤਿਆਰ ਹਾਂ। ਅਸੀਂ ਕੈਸ਼ ਜਮ੍ਹਾਂ ਕਰਾਉਣ ਨੂੰ ਜਿਹੜੀ ਸੀ ਬਾਉਂਡ ਉਹਨਾਂ ਨੂੰ 50,000 ਰੁਪਇਆ ਜਿਹੜਾ ਸੀਗਾ ਕਿੰਨਾ ਤੁਸੀਂ ਉਸ ਤੋਂ ਕਿੰਨਾ ਆਰਡਰ ਕਰਨਾ, ਪਰ ਉਹਨਾਂ ਨੇ ਜਿਹੜਾ ਸੀਗਾ ਉਹ ਜਾਣਬੁੱਝ ਕੇ
ਇਲੀਗਲ ਕਸਟਡੀ ਵਿੱਚ ਉਹਨਾਂ ਨੂੰ ਕੁਲਬੀਰ ਸਿੰਘ ਜੀ ਰੱਖ ਰਹੇ ਆ, ਜਿਹੜਾ ਜਿਸ ਰਸਤੇ ਅਸੀਂ ਹੁਣ ਜਿਹੜਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਜਿਹੜੇ ਆ ਹੈਬੀਸ ਕੋਪਸ ਦੀ ਰੈਡੀ ਜਿਹੜੇ ਪਹੁੰਚ ਜਾ ਰਹੇ ਆ। ਜਿਹੜਾ ਇਹ ਕਸਟਡੀ ਹੈ ਬਿਲਕੁਲ ਇਲੀਗਲ ਆ। 107 151 ਜਿਹੜਾ ਉਹਦੇ ਵਿੱਚ ਜਿਹੜਾ ਜਦੋਂ ਕੋਈ ਵੀ ਜਿਹੜਾ ਹੈਗਾ ਰਿਸਪੋਂਡੈਂਟ ਆ ਉਹ ਬਾਊਂਡ ਭਰ ਦਿੰਦਾ ਤਾਂ ਉਹਨੂੰ ਜਿਹੜਾ ਜੇਲ੍ਹ 'ਚ ਨਹੀਂ ਰੱਖਿਆ ਜਾ ਸਕਦਾ। ਇਸ ਕਰਕੇ ਅਸੀਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਜਿਹੜੀ ਹੈਗਾ ਉਹ ਰਿੱਟ ਪਹੁੰਚ ਜਾ ਰਹੀ।